बिस्मिल्लाहिर्रहमानिर्रहीम। अस्सलाम वालेकुम दोस्तों, किद्दां सारे? उम्मीद करना सारे दोस्त भरा ठीक ठाक होंगे, फिट फाट होंगे। जोड़े दोस्त भरा चैनल दे ने चैनल नू कर लो सबसक्राइब, तो वीडियो नू कर दो लाइक। तो अज दी आपां वीडियो करने जी शुरू। हाँ जी जी, कल आप आए रियाज, तो अज आप जा रहे हैं जी वापस। अज जमेरात है, टाइम हो गया रात दे साढ़े नौ। कल आप आए हाँ, कल मगरब तो बाद आप इतने पहुंचे स। रात भी आप सुते रहे हैं, दिने भी सुते रहे हैं। तो हूँ अपनी गड्डी हो गई है लोड, ठीक है। तो हूँ गड्डी लैके आप जावे जी गए, ठीक है। हाँ जी जी, कल जो मैं आया हाँ तो पहला कहते हैं कि गड्डी नहीं लोड होनी, क्योंकि जुमेरात है, अगू जुमे की छुट्टी है, जुमेरात को गड्डी यह नहीं लोड होनी। तो फिर जो मैं कपड़े कल पा के आया हाँ, वो मैं धोबी तो आया हाँ, क्योंकि जुमा ही जुमा पढ़ना है। तो वह हूँ कपड़े ला गए धोबी को, तो इंशाल्लाह सुबह जरा जुमा ना जिदे जाके पढ़ा। तो चलिए पहले धोबी को, उतु जा कपड़े लिए अपने कपड़े ला कर निकलने जिदे। हाँ जी जी, है जिथे अपना घर है ना, इलाके का नाम है मनफूहा, मनफूहा रियास, ठीक है। तो मनफूहे आप रहने हैं। हाँ जी जी, है तो अभी की दुकान है, जिथे डैना खिलाओ तो इतने अपनी गड्डी लाना सामने तो अभी। हाँ जी जी, आप कपड़े लै के निकल आए हैं, सरकार इतिहास निकलने पे। तो रश जोड़ा बहुत ज़्यादा, तो मामू भी बहुत फिर दिया, पता नहीं लगता कि फोटो बना लेंगे। निकलने पे इतों, तो टाइम हो गया जी 10:10, साढ़े नौ आप घरों निकले हाँ। धोबी ने बहुत देर ला दी है, उन्हें कहा जी 10-15 मिनट वेट करो, मशीन च कपड़े पाए आ कट के इस्तरी करके देना। असल तो मैं पता नहीं कि मैं जाना है या नहीं, मैं उन्होंने पहला क्या कंपनी वाले जी गड्डी लोड नहीं होनी जुमेरात, फिर काम उन्होंने लभ गया ही, एक घर का समान ही जद्दे खड़ना ही उन्होंने लोड कर दिता हूँ, वो लै के जद्दे जा रहा। जो ना लभदा तो फिर कल मैं इतों ना समान लोड करना ही अमेजोन का, तो वो लैके जाना है, क्योंकि अज कंपनी बंद ही अमेजोन वाली, तो कल खुलनी ही, तो कल फिर गाड़ी साड़ी लोड होनी। तो हूँ जो अपने को समान है, वह घर का समान है, बैड सोफे ने, तो इंज तो यानी जो घर का समान होंगे वो ही है, वह आप लैके जदे जा रहे हैं उस टाइम, ठीक है। हाँ जी दोस्तों, आप निकल रहे हैं रियाज, तो रश इन्ना है कि इन्हें कुछ ना पूछो, रश बहुत ज़्यादा ही है। देख रहे हो तो सामने पुल है, वो लाइट बल्ब की नज़र आ रही है, पुल आ गया खिचा का वाला पुल जिन्हों आते। इतों आप रश निकलीए, तो फिर बाहर निकल गए होंगे मुलाकात, अपने को डीजल भी आने, डीजल भी आप फुल कराने, तो इतों निकल के मत्थे से चलने, तो उतो डीजल फुल कराने, ठीक है। पहला इतों रश निकलीए। हाँ जी वाह जी, चेक करो रश, रश इन्ना कि ना कुछ ना पूछो, गेयर च कड़ो पाओ गड्डी, घड़ी मुड़ी गेयर च पाओ कड़ो, इन्ना बंदा सफर से नहीं थकता जिन्ना इतने थक जाता। बोला गलत करते इस रश च गड्डी खिलार के, तो गड्डी की छत से चढ़ के सोई हाँ मैं, जिन्ना रश है इतना। चलो कोई नहीं, ये सरकार वो ही जगह है जिते पिछे जी एक्सीडेंट नहीं होया, बाई गड्डिया कट्ठिया लगिया, वो जगह जे तो इतने मेरे ख्याल राह बन रहा है, जिंद वजह तो रश जोड़ा ना पिया सड़क बन रही है। चेक करो रश, देख रहे हो थोड़ी रश पैया, इतों तक नजर जाएगी गाड़ी। हाँ जी जी, आप रश सरकार निकल आए हैं बाहर, तो पहले पेट्रोल पंप है, यही अपन तफ्तीश नहीं क्रॉस की, ठीक है।
ਅਤੇ ਇਸ ਤੋਂ ਆਪਾਂ ਪਹਿਲਾਂ ਜਿਹੜਾ ਇਹਨਾਂ ਡੀਜ਼ਲ ਪਾਉਣ, ਕਿਉਂਕਿ ਆਪਣੇ ਕੋਲ ਡੀਜ਼ਲ ਜਿਹੜਾ ਇਹਨਾਂ ਥੋੜ੍ਹਾ ਹੀ ਹੈ, ਅਤੇ ਉਹ ਵੀ ਨਾ ਇਹ ਕਿਤੇ ਮੁੱਕ ਜੇ, ਅਤੇ ਇਸ ਲਈ ਆਪਾਂ ਜਿਹੜਾ ਇੱਥੋਂ ਡੀਜ਼ਲ ਫੁੱਲ ਕਰਾ ਕੇ ਅਤੇ ਫਿਰ ਨਿਕਲਾਂਗੇ। ਔਰ ਡੀਜ਼ਲ ਹੈ ਵੀ ਹੈ ਜਾਂ ਨਹੀਂ, ਅੱਲਾਹ ਆਲਮ। ਹਾਂਜੀ ਜੀ ਹੈ ਡੀਜ਼ਲ ਫੁੱਲ ਕਰ। ਅਤੇ ਇੱਥੇ ਰੇਟ ਜੇ 63 ਪੈਸੇ, ਠੀਕ ਹੈ 63 ਹਲਾਲੇ। ਅਤੇ ਆਹ ਹਾਜੀਆਂ ਵਾਲੀਆਂ ਬੱਸਾਂ ਨੇ, ਉੱਧਰ ਪੈਟਰੋਲ ਹੈ, ਠੀਕ ਹੈ ਇਸ ਸਾਈਡ 'ਤੇ ਡੀਜ਼ਲ। ਹਾਂਜੀ ਜੀ ਡੀਜ਼ਲ 'ਤੇ ਆਪਾਂ ਕਰਾ ਲਿਆ ਫੁੱਲ, ਟੈਂਕੀ ਕਿਉਂ ਨਹੀਂ ਫੁੱਲ ਚੜ ਗਈ ਸਹੀ, ਉਹ ਵੀ ਫੁੱਲ ਦੀ ਟੈਂਕੀ। ਹੁਣ ਆਪਾਂ ਇੱਥੋਂ ਕਿਤੇ ਪਾਣੀ ਛਾਣੀ ਲਾਵਾਂਗੇ, ਠੀਕ ਹੈ ਜਿਹੜਾ ਸਾਨੂੰ ਰਾਹ 'ਚ ਕਿਤੇ ਖਲੋਣਾ ਨਾ ਪਏ ਹੁਣ ਦੁਬਾਰਾ, ਅਤੇ ਕਿੱਧਰ ਕਿੱਧਰ ਬਕਾਲਾ ਇੱਧਰ ਉੱਧਰ ਮੇਰੇ ਖਿਆਲ ਨਾਲ ਹੋਏਗਾ, ਉੱਥੇ ਲੈਂਦੇ ਕੋਈ ਖਾਣ ਪੀਣ ਵਾਸਤੇ ਸ਼ਾਇਦ ਪਾਣੀ ਵਗੈਰਾ, ਅਤੇ ਫਿਰ ਨਿਕਲਣੇ। ਨਹੀਂ ਯਾਰ ਬਕਾਲਾ ਸ਼ਕਾਲਾ ਤਾਂ ਕੋਈ ਨਹੀਂ ਲੱਭੋ, ਪਿੱਛੇ ਮੇਰੇ ਖਿਆਲ ਨਾਲ ਰਹਿ ਗਿਆ, ਅਤੇ ਚਲੋ ਨਿਕਲੀਏ ਫਿਰ ਕਿਤੇ ਜਿੱਥੇ ਪਵਾਵਾਂਗੇ ਹੁਣ ਡੀਜ਼ਲ ਉੱਥੇ ਹੀ ਲਾਵਾਂਗੇ, ਠੀਕ ਹੈ ਨਿਕਲੀਏ ਹੁਣ ਆਪਾਂ ਇੱਥੋਂ। ਅਤੇ ਇੱਥੋਂ ਸਫ਼ਰ ਸਾਰਿਆਂ ਨੂੰ ਪਤਾ, ਜਿਹੜੇ ਨਏ ਆ ਉਹਨਾਂ ਨੂੰ ਨਹੀਂ ਪਤਾ, 1000 ਕਿਲੋਮੀਟਰ ਸਫ਼ਰ ਇੱਥੋਂ ਰਿਆਸਤ ਤੋਂ ਜੱਦਾ ਜਿਹੜਾ 1000 ਕਿਲੋਮੀਟਰ, ਠੀਕ ਹੈ। ਅਤੇ ਆਪਾਂ ਹੁਣ ਰਿਆਸਤ ਤੋਂ ਜੱਦੇ ਜਾ ਰਹੇ ਹਾਂ ਵਾਪਸੀ, ਇਨਸ਼ਾਅੱਲਾ ਦੁਬਾਰਾ ਜਦੋਂ ਕਿਤੇ ਡੀਜ਼ਲ ਪਵਾਂਗੇ ਉੱਥੇ ਫਿਰ ਪਾਣੀ ਛਾਣੀ ਲਾਵਾਂਗੇ, ਜਿਹਦੇ ਨਾਲ 350-350 ਕਿਲੋਮੀਟਰ ਸਫ਼ਰ ਸਾਡਾ ਹੋਈਏਗਾ। ਅਤੇ ਆਪਣੇ ਕੋਲ ਪਾਣੀ ਹੈ ਤਾਂ ਸਹੀ ਹੈ ਜੀ, ਅਤੇ ਫਿਰ ਕਿਤੇ ਪੰਪ 'ਤੇ ਖਲੋਤੇ ਫਿਰ ਪਾਣੀ ਛਾਣੀ ਲਾਵਾਂਗੇ। ਅਤੇ ਚਲੋ ਨਿਕਲੀਏ ਹੁਣ ਤਾਂ ਫਿਰ ਇਨਸ਼ਾਅੱਲਾ ਕਿਤੇ ਅੱਧੇ 'ਚ ਜਾ ਕੇ ਹੁੰਦੀ ਹੈ ਮੁਲਾਕਾਤ, ਠੀਕ ਹੈ ਹੁਣ ਆਪਾਂ ਰਿਆਜ਼ ਨੂੰ ਨਿਕਲ ਆਏ ਹਈਏ, ਨਿਕਲੇ ਨਹੀਂ ਸੱਚੀ, ਅੱਗੇ ਤਫਤੀਸ਼ ਕ੍ਰਾਸ ਕਰਨੀ ਹੈ, ਚੜ੍ਹਾਈ ਲੈਣੀ ਹੈ, ਅਤੇ ਫਿਰ ਜਿਹੜਾ ਨਾ ਸਮਝ ਲਓ ਕਿ ਆਪਾਂ ਰਿਆਜ਼ ਨੂੰ ਨਿਕਲ ਜਾਣਾ। ਅਤੇ ਜਿੰਨੀਆਂ ਵੀ ਬੱਸਾਂ ਤੁਸੀਂ ਦੇਖ ਰਹੇ ਹੋ ਸਾਰੇ ਹਾਜੀ ਨੇ ਜਾ ਰਹੇ ਨੇ ਉਮਰਾ ਕਰਨ, ਠੀਕ ਹੈ ਕੋਈ ਮੱਕੇ ਜਾ ਰਿਹਾ, ਕੋਈ ਮਦੀਨੇ ਜਾ ਰਿਹਾ, ਇਹ ਸਾਰੀਆਂ ਬੱਸਾਂ 'ਤੇ ਹਾਜੀ ਜਾਂਦੇ ਨੇ, ਇੱਥੋਂ ਰਿਆਜ਼ ਨੂੰ ਹੋ ਗਏ ਦਮਾਮੋਂ ਬਹਿਰੀਨ ਤੋਂ ਕੁਛ ਹੁੰਦੇ ਆ। ਹਾਂਜੀ ਜੀ ਆਪਾਂ ਇਸ ਟਾਈਮ ਜਿਹੜਾ ਨਾ ਲਥਾਈ ਲੈ ਰਹੇ ਹਾਂ ਜੀ ਰਿਆਜ਼ ਵਾਲੀ, ਦੇਖ ਰਹੇ ਹੋ ਗੱਡੀ ਨਿਊਟਰਲ ਅਤੇ ਆਪਣੇ ਆਪ ਹੀ ਰੇਡ ਦੀ ਜਾ ਰਹੀ ਜੀ ਸਰਕਾਰ, ਦੇਖ ਰਹੇ ਕੋਈ ਰੇਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਖਲੋਈਆ ਇੱਕ ਬ੍ਰੇਕ ਮਾਰਨੀ ਵੀ ਬਿਲਕੁਲ ਵੀ, ਅਤੇ ਕੰਨ ਬਾਬਾ ਜੀ ਬੰਦ ਹੋ ਗਏ ਦੇਖ ਰਹੇ। ਗੱਡੀ 120 'ਤੇ ਜਾ ਰਹੀ ਹੈ, ਧੱਕੇ ਨਾ ਆ ਰਹੀ ਤਾਂ ਕੋਈ ਰੇਸ ਦੇਣ ਡਿਆ ਨਾ ਗੱਲ ਨਾ ਬਣ। ਹਾਂਜੀ ਜੀ ਤੈਫ ਰਹਿ ਗਿਆ ਜੀ ਆਪਣਾ 690 ਕਿਲੋਮੀਟਰ, ਠੀਕ ਹੈ ਤੈਫ ਨੂੰ ਫਿਰ ਅੱਗੇ 200 ਕਿਲੋਮੀਟਰ ਜਿਹੜਾ ਹੈ ਜਿੱਦਾਂ, ਅਤੇ ਚੱਲਦੇ ਹਾਂ ਆਪਾਂ ਨੂੰ ਜਿੱਥੇ ਨੀਂਦਰ ਆਏਗੀ ਉੱਥੇ ਸੌਂ ਜਾਵਾਂਗੇ, ਕਿਉਂਕਿ ਟਾਈਮ ਤਾਂ ਹੋ ਗਿਆ 12 ਦਾ, ਅਤੇ ਜਿੱਥੇ ਨੀਂਦਰ ਆਏਗੀ ਤਾਂ ਸੌਵਾਂਗੇ, ਅਗਰ ਨਾ ਨੀਂਦਰ ਆਏਗੀ ਤਾਂ ਸੁਣੀ ਜਾਵਾਂਗੇ, ਠੀਕ ਆ। ਹਾਂਜੀ ਵਾਹ ਜੀ, ਅਸਲਾਮ ਅਲੈਕਮ ਅਤੇ ਗੁੱਡ ਮੋਰਨਿੰਗ ਜੀ। ਅਤੇ ਸੁਬਹਾ ਦਾ ਟਾਈਮ ਹੋ ਗਿਆ, ਸਰਕਾਰ ਨਮਾਜ਼ ਦਾ ਟਾਈਮ ਹੋਇਆ, ਸਭ ਤੋਂ ਪਹਿਲਾਂ ਪੜ੍ਹੀ ਹੈ ਨਮਾਜ਼,
ਅਤੇ ਡੀਜ਼ਲ ਮੇਰੇ ਖਿਆਲ ਨਾਲ ਹੋਰ ਹੈ ਜਾਂ ਨਹੀਂ, ਨਮਾਜ਼ ਪੜ੍ਹ ਕੇ ਬਾਅਦ 'ਚੋਂ ਵੇਖਦੇ ਹਾਂ, ਜੇ ਡੀਜ਼ਲ ਹੋਇਆ ਫੁੱਲ ਕਰਾ ਕੇ ਫਿਰ ਨਿਕਲਦੇ ਹਾਂ। ਠੀਕ, ਸਭ ਤੋਂ ਪਹਿਲਾਂ ਪੜ੍ਹੀ ਇੱਥੇ ਨਮਾਜ਼, ਟਾਈਮ ਹੋ ਗਿਆ। ਹਾਂਜੀ ਭਾਅ ਜੀ, ਨਮਾਜ਼ ਪੜ੍ਹ ਕੇ ਆਪਾਂ ਆ ਗਏ ਹਾਂ। ਠੀਕ ਹੈ, ਅਤੇ ਹੁਣ ਨਿਕਲੀਏ, ਚੱਲੀਏ ਡੀਜ਼ਲ ਪਵਾਈਏ। ਡੀਜ਼ਲ ਪਵਾ ਕੇ ਅਤੇ ਫਿਰ ਇਨਸ਼ਾਅੱਲਾ ਨਾਸ਼ਤਾ ਕਰਕੇ ਤੋਂ ਨਿਕਲਿਆ, ਗੱਡੀ ਸਟਾਰਟ ਮੈਂ ਚੱਲ ਕਰਦਾ। ਹੁਣ ਚੱਲੀਏ, ਚੱਲ ਕੇ ਡੀਜ਼ਲ ਪਵਾਈਏ, ਫੁੱਲ ਕਰੀਏ ਅਤੇ ਡੀਜ਼ਲ ਪਵਾ ਕੇ ਅਤੇ ਫਿਰ ਆਪਾਂ ਨਾਸ਼ਤਾ ਕਰਾਂਗੇ, ਘੜੀ ਠਹਿਰ ਕੇ ਆਈਏ, ਇਨਸ਼ਾਅੱਲਾ ਫਿਰ ਚੱਲਦੇ ਹਾਂ। ਜਲਦੀ ਰਹਿ ਗਿਆ ਆਪਣਾ ਜਿਹੜਾ ਤੈਅ ਫਿਰ 250 ਕਿਲੋਮੀਟਰ ਇੱਥੇ। ਠੀਕ, ਹਾਂਜੀ, ਮੈਨੂੰ ਲੱਗਦਾ ਡੀਜ਼ਲ ਹੈ ਇੱਥੇ ਪੰਪ 'ਤੇ। ਠੀਕ, ਉਹ ਭਾਈ ਆ ਵੀ ਪੂਰੀ ਰਾਤ ਨਹੀਂ ਫਿਰ ਅਤੇ ਹੁਣ ਆਣ ਕੇ ਇੱਥੇ ਸੁਣ ਗਿਆ। ਕੋਈ ਵੀ ਰਾਤ ਕਦੀ ਗਾਂ ਕਦੀ ਪਛਾਣ ਸਤਾ ਪੂਰੀ। ਹਾਂਜੀ ਜੀ, ਮੀਟਰ 'ਤੇ ਯਾਰ ਚੱਲਦਾ ਪਿਆ ਅਤੇ ਅੱਗੋਂ ਬੰਦਾ ਪਤਾ ਨਹੀਂ ਕਿੱਥੇ ਗਿਆ। ਡੀਜ਼ਲ ਹੋਣ ਲੱਗ ਪਿਆ ਬਹੁਤ ਜੀ ਫੁੱਲ ਗੱਡੀ ਦਾ, ਅਤੇ ਆ ਕੇ ਤਾਂ ਬਾਰਿਸ਼ ਪਈ ਹੈ ਰਾਤ ਦੀ। ਮੌਸਮ ਚੈੱਕ ਕਰੋ, ਮਾਸ਼ਾਅੱਲਾ ਉੱਥੇ ਜਿਹੜਾ ਰੇਟ 65 ਪੈਸੇ ਆ। ਹਾਂਜੀ ਬਾ ਜੀ, ਡੀਜ਼ਲ ਆਪਾਂ ਕਰ ਲਿਆ ਫੁੱਲ ਗੱਡੀ ਦਾ। ਠੀਕ ਹੈ, ਅਤੇ ਹੁਣ ਨਿਕਲ ਆਏ ਹਾਂ ਆਪਾਂ, ਅਤੇ ਦਿਨ ਵੀ ਚੜ ਗਿਆ ਜੇ ਠੋਕ ਲਈਏ ਡਰੈਕਟੀ ਚੁਗਠਾ ਲਾ। ਬਸ ਇਹੀ, ਹੁਣ ਗੇਅਰ ਨਹੀਂ ਲਾਉਣੇ, ਟਾਇਰ ਤੱਕ ਕੋਈ ਗੇਅਰ ਨਹੀਂ ਲਾ। ਚੀਕੋ ਇਹ ਹੋ ਗਿਆ ਭਾਅ, ਮਠਾ ਪੈ ਗਿਆ ਤੂੰ ਤੇ ਭਾਅ, ਹੋਰ ਇੰਨੇ ਸਵਾਲ ਹੋ ਜਦੋਂ ਖਾਂਡੇ ਹੰਧਾਨ ਹਨ ਗੱਡੀ ਛੇ ਕਰੇ। ਚਲੋ ਜੀ, ਹਾਂਜੀ, ਮਾਸ਼ਾਅੱਲਾ ਮੌਸਮ ਜਿਹੜਾ ਬਹੁਤ ਹੀ ਪਿਆਰਾ ਇਸ ਟਾਈਮ, ਆਪਾਂ ਜ਼ੁਲਮ ਅਤੇ ਇੱਥੇ ਥੋੜ੍ਹਾ ਹੀ ਰਹਿ ਗਿਆ ਹੁਣ ਆਪਣਾ ਸਫ਼ਰ, ਤਕਰੀਬਨ ਕੋਈ 450 ਕਿਲੋਮੀਟਰ ਹੈ ਜੱਦਾ, ਤੈਫ ਜਿਹੜਾ ਕੋਈ 250 ਕਿਲੋਮੀਟਰ ਹੋਣਾ, ਅਤੇ ਜੱਦਾ ਜਿਹੜਾ ਸਰਕਾਰ ਹੋਣਾ ਦੇ ਅੱਗੇ 200। ਆਪਾਂ ਲਿਹਾਜ਼ੋਂ ਨਿਕਲੇ ਹਾਂ, ਠੀਕ ਹੈ, ਇਸੇ ਰੋਡ 'ਤੇ ਸਿੱਧਾ ਰੋਡ ਜਿਹੜਾ ਨਾ ਇਹ ਤੈਫ ਜਾਂਦਾ, ਅਤੇ ਰਾਤ ਦੇ ਆਪਾਂ ਇਸੇ ਕਿਤੇ ਨਹੀਂ, ਰਾਹ 'ਚ ਸੁੱਤੇ ਵੀ ਨਹੀਂ ਜੇ। ਠੀਕ ਹੈ, ਰਾਤ ਨਾ ਹੀ ਨੀਂਦਰ ਆਈ ਹੈ ਕਿਤੇ, ਆਪਾਂ ਦੋ ਵੀ ਇੱਕ ਲੀ ਲਈ ਸੀ ਅਤੇ ਬਸ ਮਾੜਾ ਸਰਵਿਸ ਖਿੱਚੀ ਜਾਣੀ ਆ ਗੱਡੀ। ਹਾਂਜੀ ਭਾਅ ਜੀ, ਸੂਰਜ ਤਾਂ ਨਹੀਂ ਆਈ ਹੈ ਕੋਈ ਵੀ ਨਿਕਲਿਆ, ਅਤੇ ਬੱਦਲ ਹੋਇਆ ਤਾਂ ਭਾਅ ਜੀ ਫਿਰ ਆਏ 120 ਦੀ ਸਪੀਡ ਦੇ ਮਗਰੋਂ ਜਾਓ ਗਏ ਭਾਵੇਂ ਨੇ ਪੂਰੀ ਰਾਸ ਤਾਂ। ਹਾਂਜੀ ਜੀ, ਆ ਕਿੰਨਾ ਰਹਿ ਗਿਆ ਆਪਣਾ ਸਫ਼ਰ, ਕਿੰਨਾ ਟੈਪ ਰਹਿ ਗਿਆ, 226 ਕਿਲੋਮੀਟਰ ਰਹਿ ਗਿਆ ਜੀ ਟੈਪ। ਠੀਕ ਹੈ, 226 ਕਿਲੋਮੀਟਰ ਰਹਿ ਗਿਆ ਜੀ ਅੱਲਾ ਜੀ। ਅੱਛਾ, ਹਾਂਜੀ ਜੀ, ਆ ਹੋਟਲ ਹੈ ਪਾਕਿਸਤਾਨੀ, ਇੱਥੋਂ ਨਾਸ਼ਤਾ ਕਰੀਏ ਅਤੇ ਫਿਰ ਨਿਕਲਦੇ ਹਾਂ। ਹਾਂਜੀ ਦੋਸਤੋ, ਆਪਾਂ ਨਾਸ਼ਤਾ ਕਰਕੇ ਅਤੇ ਨਿਕਲ ਆਏ ਹਾਂ। ਠੀਕ ਹੈ, ਤਫਤੀਸ਼ ਕ੍ਰਾਸ ਕਰਕੇ ਅਤੇ ਆਪਾਂ ਤੈਫ ਜਿਹੜਾ ਨਾ ਦਾਖਲ ਹੋ ਗਏ, ਤੈਫ ਦੇ ਇਲਾਕੇ 'ਚ ਆਪਾਂ ਦਾਖਲ ਹੋ ਗਏ ਹਾਂ, ਅਤੇ ਬਾਰਿਸ਼ ਵੀ ਜਿਹੜੀ ਹੈ ਨਾ ਮੱਠੀ ਮੱਠੀ ਸ਼ੁਰੂ ਹੋ ਗਈ ਹੈ, ਦੁਆ ਕਰੋ ਬਾਰਿਸ਼ ਨਾ ਹੀ ਪਏ, ਕਿਉਂਕਿ ਆਪਣੇ ਕੋਲ ਜਿਹੜਾ ਸਮਾਨ ਹੈ ਉਹ ਭੇਜੀ ਜਾਣਾ, ਅਤੇ ਹਈਏ ਤਾਂ ਨਹੀਂ ਏਡੇ ਕੋਈ ਵੀ ਆਇਆ ਵੈਸੇ, ਹੈ ਬੜੀਆਂ ਬੜੀਆਂ ਕਣੀਆਂ। ਠੀਕ, ਚਲੋ ਅੱਲਾ ਖੈਰ ਕਰੇ, ਅਜੇ ਕਿਤੇ ਹੋਈ ਵੀ ਤਾਂ ਆਪਾਂ ਕਿਸੇ ਨਾ ਪੁੱਲ ਦੇ ਥੱਲੇ ਗੱਡੀ ਖਿਲਾਰ ਲਾਂਗੇ। ਚਲੋ ਅੱਲਾ ਖੈਰ ਕਰੇ, ਇਨਸ਼ਾਅੱਲਾ ਚੱਲਦੇ ਹਾਂ, ਲੇਕਿਨ ਆਪਾਂ ਤੈਪ ਜਿਹੜਾ ਨਾ ਆ ਗਏ ਦਾਖਲ ਹੋ ਗਏ। ਹਾਂਜੀ ਦੋਸਤੋ, ਬਾਰਿਸ਼ ਹੋ ਗਈ ਜੇ ਸ਼ੁਰੂ, ਠੀਕ ਹੈ, ਅਤੇ ਵਾਹ ਵੀ ਤੇਜ਼ ਹੋ ਗਈ,
ਹੋਰ ਸਾਨੂੰ ਪੁੱਲ ਵੀ ਨਹੀਂ ਲੱਭਦਾ ਜਿੱਥੇ ਗੱਡੀ ਖਿਲਾਰਨੇ ਜਿਹਦੇ ਥੱਲੇ, ਅਤੇ ਬਾਰਿਸ਼ ਜਿਹੜੀ ਹੈ ਨਾ ਵਾਹਵਾ ਤੇਜ਼ ਹੀ ਸ਼ੁਰੂ ਹੋ ਗਈ, ਅਤੇ ਹੋ ਸਕੇ ਇੱਥੋਂ ਤੱਕ ਹੀ ਹੋਏ ਖੈਰ ਕਰੇ, ਲੇਕਿਨ ਬਾਰਿਸ਼ ਜਿਹੜੀ ਹੈ ਬਾਬਾ ਜੀ ਰੱਬ ਦੀ ਰਹਿਮਤ ਹੀ, ਲੇਕਿਨ ਜਿਹੜਾ ਨਾ ਆਪਣੇ ਕੋਲ ਸਮਾਨ ਹੈ ਉਂਝ ਦਾ ਭਿੱਜੇ ਨਾ ਦਿਓ ਜੀ, ਇੱਧਰ ਵੇਖੋ ਆ ਕਿ ਘਟਾ ਖੁੱਲ ਗਿਆ ਜੇ, ਹਵਾ ਜਿੱਥੋਂ ਦੀ ਆਉਂਦੀ ਉੱਥੋਂ ਦੀ ਹੁਣ ਪਾਣੀ ਆਉਣ ਦੇ ਅੰਦਰ। ਚਲੋ ਕਿਤੇ ਗੱਡੀ ਵੇਖ ਕੇ ਮੈਂ ਲਾਵਾਂ, ਅਤੇ ਕਿਉਂਕਿ ਸਮਾਨ ਨਹੀਂ ਭੇਜਣਾ ਚਾਹੀਦਾ ਆਪਣਾ, ਇੱਥੇ ਮੱਠੀ ਹੋਈ ਬਾਰਿਸ਼ ਹੋਣ ਅੱਗੇ ਕਿਤੇ ਵੇਖ ਕੇ ਅੱਗੇ ਦੋਸਤ ਆਪਾਂ ਤੈਰਦੀ ਹਾਂ ਠੀਕ ਹੈ, ਅਤੇ ਬਾਰਿਸ਼ ਮਗਰ ਹੀ ਥੋੜ੍ਹੀ ਸਾਰੀ ਬਸ ਬਾਰਿਸ਼ ਲੱਥੀ ਸੀ, ਅੱਗੇ ਆਏ ਹਾਂ ਅਤੇ ਅੱਗੇ ਹਜੇ ਕੰਮ ਸੁੱਕਾ ਹੀ ਹੈ, ਕਿਉਂਕਿ ਹੁਣ ਬਾਰਿਸ਼ ਪੈਣੀ ਹੈ ਇੱਥੇ, ਕਿਉਂ ਬਾਰਿਸ਼ ਹੋਈ ਜਿਹੜੀ ਹਰੇਕ ਇੱਥੇ ਕਿਵੇਂ ਬੱਦਲ ਹੋਇਆ, ਅਤੇ ਬਾਰਿਸ਼ ਪੈਣੀ ਹੈ ਹੁਣ ਠੀਕ ਹੈ, ਅਤੇ ਆਪਾਂ ਗੱਡੀ ਚੈੱਕ ਰਹੇ ਹਾਂ ਕਿ ਟਾਈਮ ਨਾਲ ਤੈਫੋਂ ਨਿਕਲ ਚਲੀ, ਕਿਉਂਕਿ ਜੇ ਬਾਰਿਸ਼ ਇੱਥੇ ਆ ਗਈ ਨਾ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਸੋਫੇ ਆਪਣੇ ਕਿੱਦੇ ਵੀ ਜਾਣੇ ਸਾਰੇ, ਅਤੇ ਬਾਰਿਸ਼ ਜਿਹੜੀ ਹੈ ਨਾ ਹੁਣ ਰੁਕ ਗਈ ਹੈ, ਅਤੇ ਹੁਣ ਆਪਣੀਆਂ ਹੀ ਦੌੜ ਇੱਥੋਂ ਨਿਕਲੋ ਬਸ, ਖੈਰ ਅਤੇ ਆਪਾਂ ਤੈਫਾਂ ਅੱਗੇ ਆਏਗੀ ਕਬਰੀ ਪੁੱਲ ਆਏਗਾ ਅੱਗੇ, ਉੱਥੋਂ ਆਪਾਂ ਰਾਈਟ ਲਾਂਗੇ ਸਿੱਧਾ ਸਿਰ ਕਬੀਰ 'ਤੇ, ਬਾਹਰੋਂ ਬਾਹਰ ਹੀ ਆਪਾਂ ਸਿੱਧਾ ਤੁਰ ਜਾਂਗੇ ਗੈਰ ਮੁਸਲਿਮ ਰੋਡ ਤੋਂ ਜਮੂਮ, ਜਮੂਮ ਤੋਂ ਫਿਰ ਜਾਂਦੇ ਨਿਕਲਾਂਗੇ ਤੈਫੋਂ ਸੇਲ ਕਬੀਰ 'ਤੇ ਹਾਂ ਠੀਕ ਹੈ, ਅਤੇ ਸ਼ੁਕਰ ਅੱਲਾ ਦਾ ਇੱਧਰ ਬਾਰਿਸ਼ ਹੈ ਨਹੀਂ, ਉੱਧਰ ਪਿੱਛੇ ਹੈ ਜੀ ਥੋੜ੍ਹੀ ਸਾਰੀ, ਲੇਕਿਨ ਠੀਕ ਹੋ ਗਿਆ ਅੱਗੇ ਮਾਹੌਲ ਠੀਕ ਹੈ ਸੁੱਕਾ ਸਾਰਾ, ਕਿੱਥੋਂ ਆਪਾਂ ਚੜਾਂਗੇ ਹੁਣ ਗੈਰ ਮੁਸਲਿਮ ਰੋਡ 'ਤੇ, ਅਤੇ ਫਿਰ ਇਨਸ਼ਾਅੱਲਾ ਸਿੱਧਾ ਜਮੂਮ ਅਤੇ ਜਮੂਮੂ ਫਿਰ ਜਿੱਤੇ, ਆਪਾਂ ਰਾਈਟ ਲੈ ਲਾਂਗੇ ਠੀਕ ਹੈ, ਆਪਾਂ ਜਮੂਨ ਜਾਣਾ ਮੁਸਲਿਮ ਸਿੱਧੇ ਜਾਓਗੇ ਤਾਂ ਸਿੱਧਿਆਂ ਮੱਕੇ, ਅਤੇ ਇੱਧਰ ਨੂੰ ਜਮੂਨ, ਆਪਾਂ ਜਮੂਨ ਜਾਣਾ, ਜਮੂਮੂ ਫਿਰ ਜੱਦੇ ਜਾਵਾਂਗੇ ਠੀਕ ਹੈ, ਇਹ ਸਿੰਗਲ ਰੋਡ ਹੀ ਹੈ। ਹਾਂਜੀ ਜੀ ਆਪਾਂ ਚੜ੍ਹ ਗਏ ਗੈਰ ਮੁਸਲਿਮ ਰੋਡ 'ਤੇ ਠੀਕ ਹੈ, ਚਲੋ ਚੱਲਦੇ ਹਾਂ ਫਿਰ ਜੱਦੇ ਦੇ ਜੱਦੇ ਜਾ ਕੇ ਹੁੰਦੀ ਹੈ ਮੁਲਾਕਾਤ ਸਰਦਾਰ।